ਕਿਸਾਨ ਮੁਲਾਜ਼ਮ ਮਜ਼ਦੂਰ ਏਕਤਾ, ਜਿੰਦ ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ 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 ਮੋਦੀ ਸਰਕਾਰ ਭਾਈ ਤੋਂ ਤੁਸੀਂ ਫੜ ਕੇ ਕਰਾਓਗੇ, ਦੋ ਮਿੰਟ ਮੈਂ ਕਰਦਾ ਵਿੱਚ ਮੁਰਦਾਬਾਦ ਮੁਰਦਾਬਾਦ ਮੋਦੀ ਅਮਿਤ ਸ਼ਾਹ ਦੀ ਫਿਰਕਾ ਪੁਰਸ਼ ਜੋੜੀ ਸਿਹਤ ਮੁਲਾਜ਼ਮ ਕਿਸਾਨਾਂ ਦੇ ਨਾਲ ਸਿਹਤ ਮੁਲਾਜ਼ਮ ਕਿਸਾਨਾਂ ਦੇ ਨਾਲ ਕਿਸਾਨ ਮੁਲਾਜ਼ਮ ਮਜ਼ਦੂਰ ਏਕਤਾ। ਮੇਰਾ ਨਾਮ ਸ਼ਮਸ਼ੇਰ ਸਿੰਘ ਕੋਰੀ, ਮੈਂ ਹੈਲਥ ਡਿਪਾਰਟਮੈਂਟ 'ਚ ਬਤੌਰ ਫਾਰਮੇਸੀ ਅਫਸਰ ਕੰਮ ਕਰਦਾ ਔਰ ਮੈਂ ਆਪਣੀ ਜਥੇਬੰਦੀ ਦਾ ਜ਼ਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ ਹੈ। ਅੱਜ ਸਾਡੀਆਂ ਸਿਹਤ ਵਿਭਾਗ ਦੀਆਂ ਵੱਖ ਵੱਖ ਜਥੇਬੰਦੀਆਂ, ਜਿਨ੍ਹਾਂ ਵਿੱਚ ਸੈਨੇਟਰੀ ਇੰਸਪੈਕਟਰ ਐਸੋਸੀਏਸ਼ਨ, ਮਲਟੀਪਰਪ ਹੈਲਥ ਵਰਕਰ ਯੂਨੀਅਨ, ANM-LHP ਯੂਨੀਅਨ, ਦਰਜਾ 4 ਯੂਨੀਅਨ, ਪੰਜਾਬ ਰਾਜ ਫਾਰਮੇਸੀ ਅਫਸਰ ਐਸੋਸੀਏਸ਼ਨ, ਮੈਡੀਕਲ ਲੈਬਾਰਟਰੀ ਟੈਕਨੀਸ਼ੀਅਨ ਐਸੋਸੀਏਸ਼ਨ, ਸਟਾਫ ਨਰਸਿਸ ਯੂਨੀਅਨ, ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ, ਇਹਨਾਂ ਰਲ ਕੇ ਇੱਕ ਉਪਰਾਲਾ ਕੀਤਾ ਕਿ ਜਿਹੜੇ ਕਿਸਾਨ ਆਪਣੀਆਂ ਹੱਕੀ ਮੰਗਾਂ ਲਈ ਜਿਹੜੇ 3 ਕਾਲੇ ਕਾਨੂੰਨ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਵਿਰੁੱਧ ਪਾਸ ਕੀਤੇ ਆ, ਉਹਨਾਂ ਨੂੰ ਵਾਪਸ ਕਰਾਉਣ ਲਈ ਜਿਹੜੀ ਲੜਾਈ ਲੜ ਰਹੇ ਆ, ਅਸੀਂ ਉੱਥੇ ਜਾ ਕੇ ਨਹੀਂ ਹਿੱਸਾ ਪਾ ਸਕਦੇ। ਸਾਡੀਆਂ ਕੁਝ ਮਜਬੂਰੀਆਂ ਨੇ, ਜ਼ਿੰਮੇਵਾਰੀਆਂ ਨੇ ਇੱਥੇ ਵੀ, ਪਰ ਅਸੀਂ ਉਹਨਾਂ ਦੇ ਨਾਲ ਇੱਕ ਇਕਮੁੱਠਤਾ ਦਾ ਪ੍ਰਗਟਾਵਾ ਕਰਨ ਲਈ ਅੱਜ ਸਮੁੱਚੇ ਸਿਹਤ ਵਿਭਾਗ ਦੇ ਮੁਲਾਜ਼ਮ ਜਿਹੜੇ ਇਕੱਠੇ ਰੂਪ 'ਚ ਇਹਨਾਂ ਸੜਕਾਂ 'ਤੇ ਆਏ ਆ ਔਰ ਸੜਕਾਂ 'ਤੇ ਆ ਕੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ, ਭਾਈਚਾਰੇ ਨੂੰ, ਲੋਕਾਂ ਨੂੰ ਕਿ ਅਸੀਂ ਕਿਸਾਨਾਂ ਦੇ ਜੋ ਮਿਹਨਤ ਉਹ ਕਰਦੇ ਆਪਣੇ ਖੇਤਾਂ 'ਚ, ਅਸੀਂ ਸਾਰੇ ਉਹਦੀ ਬਦੌਲਤ ਹੀ ਆਪਣੀ ਉਪਜੀਵਿਕਾ ਜਿਹੜੀ ਆ ਉਹ ਚਲਾ ਰਹੇ ਹਾਂ, ਰੋਟੀ ਖਾ ਰਹੇ ਹਾਂ। ਅਸੀਂ ਉਹਨਾਂ ਦੀ ਲੜਾਈ 'ਚ ਉਹਨਾਂ ਦੇ ਨਾਲ ਹਾਂ, ਪੂਰੇ ਤਨੋ ਮਨੋ ਤਨੋ ਉਹਨਾਂ ਦਾ ਸਾਥ ਦਿਆਂਗੇ। ਸਾਡੇ ਜਥੇ ਦਿੱਲੀ ਵੀ ਜਾਣਗੇ, ਉਹ ਵੱਖਰਾ ਵਿਸ਼ਾ ਹੈ, ਪਰ ਅਸੀਂ ਪੰਜਾਬ 'ਚ ਬੈਠੇ ਹੋਰ ਕੁਛ ਨਹੀਂ ਅਤੇ ਘੱਟੋ ਘੱਟ ਉਹਨਾਂ ਦੀ ਹਮਾਇਤ ਵਿੱਚ ਇੱਦਾਂ ਜ਼ਰੂਰ ਰੋਸ ਮਾਰਚ ਕਰਕੇ ਇੱਕ ਵਿਖਾਵਾ ਕਰ ਸਕਦੇ। ਅਸੀਂ ਸਾਰਿਆਂ ਨੇ ਇਹ ਰੋਸ ਮਾਰਚ ਇਸ ਕਰਕੇ ਰੱਖਿਆ, ਇਹ ਕੇਂਦਰ ਦੀ ਸਰਕਾਰ ਦੇ ਖਿਲਾਫ ਆ, ਕੇਂਦਰ ਦੇ ਉਹਨਾਂ ਕਾਨੂੰਨਾਂ ਦੇ ਖਿਲਾਫ਼ ਹੈ ਜਿਹਨਾਂ ਕਾਨੂੰਨਾਂ ਕਰਕੇ ਅੱਜ ਪੰਜਾਬ ਦਾ ਹੀ ਨਹੀਂ ਸਮੁੱਚੇ ਭਾਰਤ ਦਾ ਕਿਸਾਨ ਜਿਹੜਾ ਉਹ ਦਿੱਲੀ ਠੰਡ ਦੇ ਵਿੱਚ ਸੜਕਾਂ ਉੱਤੇ ਰਾਤ ਸੌਣ ਲਈ ਮਜਬੂਰ ਆ ਔਰ ਉੱਥੇ ਮੁਜ਼ਾਹਰਾ ਕਰ ਰਿਹਾ। ਅਸੀਂ ਤਨੋ ਮਨੋ ਸਮੁੱਚੇ ਮੁਲਾਜ਼ਮ ਸਿਹਤ ਵਿਭਾਗ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਕਿਸਾਨਾਂ ਦੇ ਸੰਘਰਸ਼ ਦੀ ਹਮਾਇਤ ਕਰਦੇ ਹਾਂ, ਕਾਲੇ ਕਾਨੂੰਨਾਂ ਦਾ ਵਿਰੋਧ ਕਰਦੇ ਹਾਂ ਅਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅਜੇ ਵੀ ਸਮਾਂ ਹੈ, ਉਹਨਾਂ ਕਾਨੂੰਨਾਂ ਨੂੰ ਵਾਪਸ ਲੈ ਕੇ ਕਿਸਾਨਾਂ ਦੇ ਰੋਹ ਨੂੰ ਸ਼ਾਂਤ ਕੀਤਾ ਜਾਵੇ ਤਾਂ ਕਿ ਕਿਸਾਨ ਜਿਹੜੇ ਉਹ ਫਿਰ ਆਪਣੀ ਮਿੱਟੀ ਵਿੱਚ ਆ ਕੇ ਮਿਹਨਤ ਕਰਕੇ ਪੈਦਾਵਾਰ ਵਧਾ ਕੇ ਸਾਨੂੰ ਸਾਰੇ ਲੋਕਾਂ ਨੂੰ ਖਾਣ ਲਈ ਦੇ ਸਕਣ। ਧੰਨਵਾਦ। ਇਹ ਸਿਵਲ ਸੱਜਣ ਦਫ਼ਤਰ ਤੋਂ ਅਸੀਂ ਚਾਲੂ ਕੀਤਾ ਜੀ, ਕਿਉਂਕਿ ਸਾਡਾ ਹੈੱਡਕੁਆਟਰ ਸਿਵਲ ਸੱਜਣ ਦਫ਼ਤਰ ਆ ਔਰ ਉੱਚੇ ਪੁਲ 'ਤੇ, ਭੰਡਾਰੀ ਪੁਲ 'ਤੇ ਅਸੀਂ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ ਜਿਹੜਾ ਬੁੱਤ ਆ, ਕਿਉਂਕਿ ਇਨਕਲਾਬੀ ਯੋਧੇ ਆ, ਉਹਨਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਦੀ ਲੜਾਈ ਲੜੀ ਆ, ਅਸੀਂ ਉੱਥੇ ਜਾ ਕੇ ਇਹਨੂੰ ਸਮਾਪਤ ਕਰਕੇ, ਸਮਾਪਤ ਨਹੀਂ ਉਸ ਤੋਂ ਬਾਅਦ ਅਸੀਂ ਉੱਪਰੋਂ ਚੱਕਰ ਕੱਟ ਕੇ ਫਿਰ ਆਪਣੇ ਦਫ਼ਤਰ ਆ ਕੇ ਜਿਹੜਾ ਉਹ ਇਹਦੀ ਸਮਾਪਤੀ ਕਰਾਂਗੇ। ਪਰ ਸਾਡਾ ਟਾਰਗੇਟ ਇਹ ਆ ਕਿ ਅਸੀਂ ਆਪਣੇ ਦਫ਼ਤਰੋਂ ਤੁਰੇ ਹਾਂ ਔਰ ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ ਬੁੱਤ ਲਾ ਕੇ ਜਾ ਕੇ, ਉਹ ਇਨਕਲਾਬੀ ਮਹਾਨ ਯੋਧਾ ਜਿਹਨੇ ਆਜ਼ਾਦੀ ਦੀ ਲੜਾਈ ਲੜੀ ਆ, ਅਸੀਂ ਉੱਥੇ ਨਾਲ ਉਹਨੂੰ ਸ਼ਰਧਾ ਹੋ ਜਾਏਗੀ, ਨਾਲ ਕਿਸਾਨਾਂ ਦੇ ਨਾਲ ਇੱਕ ਮੁੱਠਤਾ ਜਿਹੜੀ ਉੱਥੇ ਪ੍ਰਗਟਾਵਾ ਕਰਾਂਗੇ।